एंजन पंजाबी न्यूज़ और अणखीला पंजाब टीवी नाल सांझ पा रहे सारे दर्शकों का बाद दे विच इस प्रोग्राम नूं आडियो रूप दे विच सुनन वाले स्रोतियां दा मैं तरनदीप बिलासपुर अज दिन बुधवार 10 जून नूं खबरी नज़रिया बाया तरनदीप बिलासपुर दे विच स्वागत करदा। सब तो पहला असीं तुहाडे सारयां दे धन्नवादी हाँ जिन्हां ने एंजन पंजाबी न्यूज़ नूं इन्नी मुहब्बत बख्शी। सो बीते दिन जिहड़े सानूं एंजन पंजाबी न्यूज़ नूं सोशल मीडिया उत्ते फॉलो करन वाले साडे पाठकां दी साडे दर्शकों की गिणती 1 लाख नूं क्रॉस कर गई है। सो जिदे लई तुहाडा सारयां दा एक बार फिर साडी समुची टीम वल्लों धन्नवाद आ। सो हुण शुरुआत करदे हां अज दी गलबात दी। गलबात तों पहलां काव्य रंग साडे पंजाब दे लहिंदे पंजाब दा एक रंग आ, बड़े सीनियर शायर उत्थों दे होए ने मुनीर नियाजी, उहनां दी नज़म आ उहदे नाल शुरुआत करदे हां। उह लिखदे ने, कुछ शौक सी यार फकीरी दा, कुछ शौक सी यार फकीरी दा, कुछ इश्क ने दर दर रोल दिता, कुछ सजना कसर ना छड़ी सी, कुछ जहर रकीबा घोल दिता, कुछ हिजर फिराक दा रंग चढ़िया, कुछ दर्द माही अनमोल दिता, कुछ सड़ गई किस्मत बदकिस्मत दी, कुछ प्यार जुदाई रोल दिता, कुछ उंज भी रामा औखियां सन, कुछ गल विच गमां दा तौंक भी सी, कुछ शहर दे लोक भी जालम सन, कुछ सानू मरन दा शौक भी सी। सो इन्हां गल्लां बातां नाल असीं खबरां वल तुरदे हाँ। सो जिवें कि अज समुचे संसार दे विच चारे पासे COVID-19 करोना वायरस की गल हो रही है, उहदे प्रभावां की गल हो रही है कि वह साडी रोज़मर्रा की जिंदगी दे उत्ते प्रभाव की पा रहे हैं, तो उहदे विच मुनीर नियाजी साहब दीआं सत्रां उही सानूं मुड़ के आ रही ने कि सानू संसार दे विच जिहड़ा कह सकते हैं कि बरतारा इस तरीके नाल चल रहा कि हर व्यक्ति नूं लग रहा कि वह अजिहे दौर दे विचों गुजर रहा जिथे कि कुदरत दे नाल नाल इंसानी ते समाजी जिहड़े जज्बे आ वह भी उहदे जिद्दां दुश्मन हो गए हुण। सो पहलां गिणतियां की गल करते हैं, गिणतियां तो बाद असरां की गलबात करांगे। सो इस मौके जिहड़ा दुनिया भर दे विच जिहड़ा कि वर्ल्ड मीटर आ उहदे तों जिहड़ियां अंकड़े मिलते हैं उन्हां मुताबक की है कि करोना वायरस के जिहड़े मामले आ उह 7 मिलियन नूं क्रॉस कर गए आ। हुण इस मौके हर रोज़ जिहड़ी कि गिणती आ उह लखां दे विच वध रही आ। सो बीते दिन 71 लख तो पार करके जिहड़ा 71 लख तो पार हो गए आ, तो मरन वालियां की गिणती 4,07,000 तो वध हो चुकी है। भारत दे विच भी स्थिति विस्फोटक बन रही है, तो उत्थे इस मौके 2,66,598 मामले हो चुके हैं, तो हुण तक 7,771 लोगों की मौत भी हो चुकी है। जेकर असीं अपने पंजाब की गल करिए तां पंजाब दे विच हुण तक 2,719 मामले हो चुके हैं, जिहदे चों हालांकि एक चंगी खबर भी है कि ठीक होने वाले लोगों की गिणती 2,167 है, तो हुण तक पंजाब दे विच 55 लोगों की मौत हो चुकी है। सो ये सारे सिलसिले का प्रभाव बहुत सारे कारोबारों के उत्ते पै रहा, साड़ी रोज़मर्रा की जिंदगी दे उत्ते पै रहा। सो जिंदगी की जिहड़ी पटड़ी आ रफ्तार फड़दी नज़र नहीं आ रही। साढ़े कोल दो रूप ने, दो पहलू ने। एक पासे असीं पंजाब की गल करते हैं क्योंकि अज 10 जून का दिन आ, तो अज झोने की बिजाई पंजाब दे विच शुरू हो गई है, तो इस मौके पंजाब दे विच लेबर संकट बड़े रूप दे विच खड़ा होया। हालांकि पहला भी असीं पंजाब की किसानी संकट के विचों गुजर रही है क्योंकि बदलवी खेती की गल तो हो रही है पर झोने का बदलवा रूप सानू लभ नहीं रहा, तो उहदे विच किसान मुड़ उस पासे जा रहे हैं। हालांकि इस बार सीधी बिजाई की गल भी हुई सी, पर फिर भी ज़्यादातर किसानों की तबक्को जिहड़ी हैगी है कि वह कद्दू करके उस तरीके नाल लवाउण दी है जिस तरीके नाल पहला जिहड़ा झोना लगता हैगा, तो यह बड़ा संकट बन गया। सो इस संकट के विचों कई सारिया समस्यावां भी उपजियां ने जिहदे विच लोकल लेबर की समस्या, लोकल लेबर के नाल जिहड़ा कह सकते कि पिंडां दे विच एक टकराव खड़ा हो रहा जिहदे विच कि जातिवादी समीकरण भी बन सकते ने कि एक मते पास किए जा रहे हैं कि इस तरीके नाल इन्ने लोग ही जिहड़े इन्ने इन्नू वध असीं जिहड़ा कह सकते हैं कि उन्होंने पेमेंट प्रति एकड़ के हिसाब नाल नहीं करांगे, तो जिहड़ा कह सकते हैं कि पिंडां दे लोक भी धड़ियां दे विच वंडे जा रहे हैं। दूजे पासे पंजाब सरकार वालों लगातार कहा जा रहा है कि पंजाब दे विच लेबर की शॉर्टेज आ, तो लेबर सानू चाहिए आ, पर लेबर पहला ही पंजाब दे विच प्रवास कर गई आ जां होर सूबियां दे विचों भी प्रवास कर गई है क्योंकि उन्हां दे लई इस दौर दे विच दिन कट्टी करना बहुत मुश्किल सी, बहुत औखा
ਘਰ ਸੀ। ਹੁਣ ਦੇਖਦੇ ਹਾਂ ਕਿ ਪੰਜਾਬ ਦਾ ਜਿਹੜਾ ਕਹਿ ਸਕਦੇ ਹਾਂ ਖੇਤੀ ਆਧਾਰਿਤ ਸੈਕਟਰ ਆ ਜਿਹਦੀ ਬਹੁਤ ਵੱਡੀ ਜਿਹੜੀ ਕਹਿ ਸਕਦੇ ਹਾਂ ਕਿ ਤਾਕ ਜਾਂ ਝਾਕ ਜਿਹੜੀ ਹੈਗੀ ਉਹ ਝੋਨੇ ਦੀ ਖੇਤੀ ਦੇ ਉੱਤੇ ਹੈਗੀ ਆ। ਤਾਂ ਆਉਣ ਵਾਲੇ ਇੱਕ ਮਹੀਨੇ ਤੱਕ ਪੰਜਾਬ ਦੇ ਕਿਸਾਨ ਕਿੰਨੇ ਲੱਖ ਹੈਕਟੇਅਰ ਜਿਹੜਾ ਝੋਨੇ ਜਿਹੜਾ ਝੋਨਾ ਲਾਉਂਦੇ ਨੇ, ਕਿਉਂਕਿ ਕਿਸੇ ਸਮੇਂ ਤੱਕ ਇਹ ਜਿਹੜਾ ਹੈਕਟੇਅਰਾਂ ਦੇ ਵਿੱਚ ਆ 35 ਲੱਖ ਹੈਕਟੇਅਰ ਤੱਕ ਜਿਹੜੀ ਕਿ ਇਹ ਪਹੁੰਚ ਚੁੱਕੀ ਸੀ। ਅਤੇ ਇਸ ਵਾਰ ਇਹਨੂੰ ਕਿੰਨਾ ਕੱਟ ਲੱਗਦਾ, ਸਿੱਧੀ ਬਿਜਾਈ ਕਿੰਨੀ ਹੁੰਦੀ ਆ, ਪਾਣੀ ਦੀ ਬੱਚਤ ਦਾ ਮਾਮਲਾ, ਲੇਬਰ ਦੇ ਸੰਕਟ ਦਾ ਮਾਮਲਾ, ਉਹ ਤੋਂ ਬਾਅਦ ਪਿੰਡਾਂ ਦੇ ਵਿੱਚ ਉਪਜੇ ਸੰਕਟ ਦਾ ਮਾਮਲਾ, ਇਹ ਸਾਡੇ ਸਨਮੁੱਖ ਆ, ਇਹ ਸਾਡੇ ਸਾਹਮਣੇ ਆ। ਇਹ ਤੋਂ ਬਾਅਦ ਅਸੀਂ ਗੱਲਬਾਤ ਕਰਦੇ ਹਾਂ ਕਿ ਜਿੱਥੇ ਇਸ ਸੰਕਟ ਕਰਕੇ ਪੰਜਾਬ ਦੇ ਵਿੱਚ ਆ, ਸੋ ਪੰਜਾਬ ਦੇ ਨਾਲ ਜੁੜੀ ਹੋਈ ਇੱਕ ਹੋਰ ਵੀ ਖਬਰ ਆ ਕਿ 600 ਪੰਜਾਬੀ ਜਿਹੜੇ ਕਵੈਤ ਦੇ ਵਿੱਚ ਰਿਜ਼ਕ ਦੀ ਭਾਲ ਦੇ ਵਿੱਚ ਗਏ ਸੀ ਕਿ ਸਾਨੂੰ ਉਸ ਮੁਲਕ ਦੇ ਵਿੱਚ ਰਿਜ਼ਕ ਮਿਲੂਗਾ ਅਤੇ ਅਸੀਂ ਕਮਾ ਕੇ ਆਪਣੇ ਪਿਛਲੇ ਘਰਾਂ ਨੂੰ ਪਹੁੰਚਾਂਗੇ, ਸੁਨਹਿਰੀ ਸੁਪਨੇ ਲੈ ਕੇ ਗਏ ਸੀ। ਤਾਂ ਉਹ ਕੋਵਿਡ-19 ਦੇ ਕਰਕੇ ਉੱਥੇ ਕੰਮਕਾਰ ਨਹੀਂ ਚੱਲ ਰਹੇ ਅਤੇ ਫਸੇ ਹੋਏ ਮਹਿਸੂਸ ਕਰ ਰਹੇ ਆ। ਤਾਂ ਇਹ 600 ਜਿਹੜੇ ਪੰਜਾਬੀਆਂ ਨੇ ਗੁਹਾਰ ਵੱਖ-ਵੱਖ ਮੈਂਬਰ ਪਾਰਲੀਮੈਂਟਸ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਨਰਿੰਦਰ ਮੋਦੀ ਹੋਰਾਂ ਨੂੰ ਲਾਈ, ਪਰ ਹਾਲੇ ਤੱਕ ਕਿਸੇ ਨੇ ਸਾਰ ਨਹੀਂ ਲਈ। ਉਹਨਾਂ ਨੇ ਕੁਝ ਵੀਡੀਓ ਪੋਸਟ ਕੀਤੀਆਂ ਸੀ। ਵੀਡੀਓ ਪੋਸਟ ਕਰਨ ਤੋਂ ਬਾਅਦ ਉਹ ਕਹਿੰਦੇ ਕਿ ਅਸੀਂ ਪਹਿਲਾਂ ਨਾਲੋਂ ਵੀ ਵੱਡੇ ਸੰਕਟ ਵੱਲ ਵੱਧ ਰਹੇ ਹਾਂ, ਕਿਉਂਕਿ ਇਸ ਮੌਕੇ ਹਾਲਾਤ ਇਹ ਬਣੇ ਹੋਏ ਆ ਕਿ ਜਿਹੜੀ ਕੰਪਨੀ ਦੇ ਵਿੱਚ ਅਸੀਂ ਆਏ ਸੀ ਤਾਂ ਉਹਨਾਂ ਨੇ ਸਾਥੋਂ ਕੁਝ ਦਸਤਾਵੇਜ਼ਾਂ ਦੇ ਉੱਤੇ ਸਾਈਨ ਕਰਵਾ ਲਏ ਨੇ, ਸਾਨੂੰ ਨਹੀਂ ਪਤਾ ਉਹ ਦਸਤਾਵੇਜ਼ਾਂ ਦੇ ਵਿੱਚ ਕੀ ਆ। ਤਾਂ ਪਹਿਲਾਂ ਸਾਨੂੰ 2 ਟਾਈਮ ਦੀ ਰੋਟੀ ਮਿਲਦੀ ਸੀ, ਹੁਣ ਰੋਟੀ ਵੀ ਸਾਡੀ 1 ਟਾਈਮ ਦੀ ਸਾਨੂੰ ਮਿਲਣੀ ਸ਼ੁਰੂ ਹੋ ਗਈ ਹੈ। ਅਤੇ ਅਜਿਹੇ ਦੌਰ ਦੇ ਵਿੱਚ ਕੰਮ ਬਹੁਤ ਔਖਾ ਹੋਇਆ ਵਾ। ਤਾਂ ਉਹਨਾਂ ਨੇ ਇੱਕ ਵਾਰ ਫਿਰ ਸਰਕਾਰਾਂ ਨੂੰ ਜਿਹੜਾ ਹੈਗਾ ਕਿ ਬੇਨਤੀ ਕੀਤੀ ਆ, ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਪੰਜਾਬ ਜਿਹੜਾ ਕਵੈਤ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਪਰ ਕੈਪਟਨ ਅਮਰਿੰਦਰ ਸਿੰਘ ਹੋਰ ਸੰਕਟ ਦੇ ਸ਼ਿਕਾਰ ਨੇ, ਕਿਉਂਕਿ ਜੋ ਇਸ ਮੌਕੇ ਪੰਜਾਬ ਦੇ ਵਿੱਚ 2022 ਤੋਂ ਪਹਿਲਾਂ ਸਮੀਕਰਨ ਬਣ ਰਹੇ ਆ, ਜਿਹਦੇ ਕਰਕੇ ਕਿ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੂੰ ਆਪਣਾ ਜਿਹੜਾ ਤਖ਼ਤ ਆ ਆਉਣ ਵਾਲੇ ਸਮੇਂ ਦੇ ਵਿੱਚ ਟੋਲਦਾ ਨਜ਼ਰ ਆ ਰਿਹਾ। ਸੋ ਪਿਛਲੇ 3 ਸਾਲ ਉਹਨਾਂ ਨੇ ਵਿਧਾਇਕਾਂ ਨੂੰ ਮਿਲਣ ਦੀ ਜਿਹੜੀ ਕਹਿ ਸਕਦੇ ਕੋਸ਼ਿਸ਼ ਤੱਕ ਨਹੀਂ ਕੀਤੀ। ਇਸ ਹੁਣ ਕੋਵਿਡ-19 ਦੇ ਦੌਰ ਦੇ ਵਿੱਚ ਉਹ ਸ਼ਾਹੀ ਲੰਚ ਡਿਪਲੋਮੈਸੀ ਕਰ ਰਹੇ ਆ, ਜਿਹਦੇ ਤਹਿਤ ਕਿ ਸਭ ਤੋਂ ਪਹਿਲਾਂ ਉਹਨਾਂ ਨੇ ਅੰਮ੍ਰਿਤਸਰ ਦੇ ਵਿਧਾਇਕਾਂ ਦੇ ਨਾਲ ਮੁਲਾਕਾਤ ਕੀਤੀ, ਜਿਨ੍ਹਾਂ ਦੇ ਵਿੱਚ ਰਾਜਕੁਮਾਰ ਬੀਰਕਾ ਅਤੇ ਇੰਦਰਬੀਰ ਸਿੰਘ ਬੁਲਾਰੀਆ ਸ਼ਾਮਲ ਸੀ। ਮੰਨਿਆ ਇਹ ਜਾਂਦਾ ਹੈ ਕਿ ਇਸ ਗੱਲਬਾਤ ਦੇ ਵਿੱਚ ਉਹਨਾਂ ਦੀ ਜਿਹੜੀ ਗੱਲਬਾਤ ਦਾ ਧੁਰਾ ਜਾਂ ਕੇਂਦਰ ਬਿੰਦੂ ਇਹੀ ਸੀ ਕਿ ਨਵਜੋਤ ਸਿੰਘ ਸਿੱਧੂ, ਸੋ ਉਹ ਕਿਹੜਾ ਪੈਂਤੜਾ ਲੈ ਸਕਦੇ ਆ, ਲੋਕਾਂ 'ਚ ਕੀ ਭਾਲਾ, ਅੰਮ੍ਰਿਤਸਰ ਦੇ ਲੋਕ ਕੀ ਸੋਚਦੇ ਆ। ਸੋ ਇਹ ਗੱਲਾਂ ਬਾਤਾਂ ਜਿਹੜੀਆਂ ਕੈਪਟਨ ਅਮਰਿੰਦਰ ਸਿੰਘ ਨੇ ਕੀਤੀਆਂ, ਕਿਉਂਕਿ ਪ੍ਰਸ਼ਾਂਤ ਕਿਸ਼ੋਰ ਜਿਨ੍ਹਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ 2017 ਦੇ ਵਿੱਚ ਮੁੱਖ ਮੰਤਰੀ ਬਣਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਹੁਣ ਉਹੀ ਪ੍ਰਸ਼ਾਂਤ ਕਿਸ਼ੋਰ ਪੰਜਾਬ ਦੇ ਵਿੱਚ ਜਿਹੜਾ ਕਹਿ 2022 ਦੀਆਂ ਚੋਣਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਉੱਤੇ ਵੀ ਅੱਖ ਰੱਖੇ ਹੋਏ ਆ, ਜਿਹਦੇ ਕਰਕੇ ਕਿ ਉਹਨਾਂ ਦਾ ਤਾਲਮੇਲ ਉਹ ਅਰਵਿੰਦ ਕੇਜਰੀਵਾਲ ਹੋਰਾਂ ਨਾਲ ਕਰਵਾਉਣ ਦੇ ਲਈ ਯਤਨਸ਼ੀਲ ਨੇ ਕੰਮ ਕਰ ਰਹੇ ਨੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਬੈਂਗਣੀ ਕਿਵੇਂ ਉੱਗੜਦੀ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਦੁਬਾਰਾ ਫਿਰ ਤਾਲਮੇਲ ਬਿਠਾਉਣਾ ਸ਼ੁਰੂ ਕੀਤਾ ਕਿ ਉਹ ਕਾਂਗਰਸ ਦੇ ਵਿੱਚ ਆਪਣੀ ਪਕੜ ਨੂੰ ਮਜ਼ਬੂਤ ਕਰ ਸਕਣ, ਵਿਧਾਇਕਾਂ ਨਾਲ ਤਾਲਮੇਲ ਕਰ ਸਕਣ, ਉਹ ਕੀ ਸੋਚਦੇ ਨੇ, ਕੀ ਉਹਨਾਂ ਦੇ ਕੰਮਕਾਰ ਨੇ, ਕਿਵੇਂ ਉਹ ਕੀਤਾ ਜਾਵੇ। ਪਰ ਸੰਕਟ ਵੱਡੇ ਨੇ, ਕਿਉਂਕਿ ਇਸ ਮੌਕੇ ਪੰਜਾਬ ਸਰਕਾਰ ਕੋਲ ਮਾਲੀਏ ਦਾ ਕੋਈ ਸਾਧਨ ਨਹੀਂ ਹੈਗਾ, ਆਮਦਨ ਦਾ ਕੋਈ ਸਾਧਨ ਨਹੀਂ ਹੈਗਾ। ਵਿਧਾਇਕ ਮੰਗਦੇ ਨੇ ਕਿ ਸਾਡੇ ਹਲਕਿਆਂ ਦੇ ਵਿੱਚ ਪੈਸਾ ਦਿੱਤਾ ਜਾ ਸਕੇ ਤਾਂ ਕਿ ਅਸੀਂ ਕੁਝ ਵਿਕਾਸ ਦੇ ਕੰਮ ਕਰ ਸਕੀਏ ਅਤੇ ਮੁੜ ਕੇ ਜਿੱਤ ਕੇ ਆ ਸਕੀਏ। ਸੋ ਪਰ ਪੰਜਾਬ ਸਰਕਾਰ ਕੋਲ ਇਸ ਮੌਕੇ ਪੈਸਾ ਦੇਣ ਦੇ ਲਈ ਉਹਨਾਂ ਦੇ ਖਜ਼ਾਨੇ ਦੇ ਵਿੱਚ ਹੈ ਨਹੀਂ। ਤਾਂ ਅਜਿਹੇ ਮੌਕੇ ਦੇ ਵਿੱਚ ਲੋਕਾਂ ਅਤੇ ਜਿਹੜੇ ਕਾਂਗਰਸ ਦੇ ਸਿਆਸਤਦਾਨ ਨੇ ਉਹਨਾਂ ਦੇ ਉੱਤੇ ਵੀ ਵੱਡਾ ਸੰਕਟ ਆ। ਇੰਨਾ ਹੀ ਨਹੀਂ, ਪਹਿਲਾਂ ਵਿਧਾਇਕਾਂ ਕੋਲ ਇੱਕ ਆਸ ਉਮੀਦ ਹੁੰਦੀ ਸੀ ਕਿ ਉਹ ਮੈਂਬਰ ਪਾਰਲੀਮੈਂਟ ਵਾਲੇ ਫੰਡ ਦੇ ਵਿੱਚੋਂ ਵੀ ਕੁਝ ਪੈਸੇ ਦਵਾ ਦਿੰਦੇ ਹੁੰਦੇ ਸੀ ਅਤੇ ਨੀਂਹ ਪੱਥਰਾਂ ਦੇ ਉੱਤੇ ਆਪਣਾ ਨਾਮ ਲਿਖਾ ਲੈਂਦੇ ਸੀ, ਪਰ ਕੋਵਿਡ-19 ਦੇ ਦੌਰ ਦੇ ਵਿੱਚ ਨਰਿੰਦਰ ਮੋਦੀ ਹੋਰਾਂ ਨੇ ਉਹਨਾਂ ਦੇ ਉੱਤੇ ਪਾਬੰਦੀ ਲਾ ਦਿੱਤੀ ਹੈ ਕਿ ਜਿਹੜੇ ਮੈਂਬਰ ਪਾਰਲੀਮੈਂਟ ਨੇ, ਚਾਹੇ ਰਾਜ ਸਭਾ ਦੇ ਆ ਚਾਹੇ ਉਹ ਲੋਕ ਸਭਾ ਦੇ ਆ, ਉਹ ਆਉਣ ਵਾਲੇ 2 ਸਾਲ ਇਹ ਜਿਹੜਾ MP ਲੈਂਡ ਫੰਡ ਹੁੰਦਾ ਉਹਦੀ ਵਰਤੋਂ ਨਹੀਂ ਕਰ ਸਕਦੇ। ਸੋ ਕਈ ਚੀਜ਼ਾਂ ਨਾਲ ਜੁੜ ਰਹੀਆਂ ਨੇ, ਕਈ ਚੀਜ਼ਾਂ ਜੁੜ ਕੇ ਹੋਰ ਵੱਡੀਆਂ ਬਣ ਰਹੀਆਂ ਨੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕੀ ਹੁੰਦਾ। ਹੁਣ ਗੱਲ ਨਿਊਜ਼ੀਲੈਂਡ ਦੀ ਕਰਦੇ ਹਾਂ। ਨਿਊਜ਼ੀਲੈਂਡ ਦੇ ਵਿੱਚ ਇਸ ਮੌਕੇ ਜੇਕਰ ਗੱਲ ਕਰਨੀ ਹੋਵੇ ਤਾਂ ਇਸ ਮੁਲਕ ਦੀ ਸਿਫਤ ਸਲਾਹ ਹੋ ਰਹੀ ਹੈ, ਕਿਉਂਕਿ ਸਭ ਤੋਂ ਪਹਿਲਾਂ ਕੋਵਿਡ-19 ਤੋਂ ਉਹਨਾਂ ਨੇ ਛੁਟਕਾਰਾ ਪਾਇਆ ਗਾ, ਮਰੀਜ਼ ਨੇ ਠੀਕ ਕਰ ਲਿਆ, ਦੁਬਾਰਾ ਪਟੜੀ 'ਤੇ ਹੋ ਗਿਆ, ਲੈਵਲ 1 ਇੱਥੇ ਆ ਗਿਆ ਹੈਗਾ। ਸੋ ਕੁਝ ਚੀਜ਼ਾਂ ਹਜੇ ਵੀ ਉਵੇਂ ਚੱਲ ਰਹੀਆਂ ਨੇ, ਸੋਚਿਆ ਜਾ ਰਿਹਾ, ਪਰ ਇਸ ਦੌਰ ਦੇ ਵਿੱਚ ਇੱਥੋਂ ਦੇ ਲੋਕਾਂ ਦੀ ਜ਼ਿੰਦਗੀ ਬਦਲ ਰਹੀ ਆ, ਰੰਗ ਢੰਗ ਬਦਲ ਰਹੇ ਨੇ, ਕੰਮ ਕਰਨ ਦੇ ਤਰੀਕੇ ਬਦਲ ਰਹੇ ਨੇ, ਜਿਹਦੇ ਕਰਕੇ ਕਿ ਆਉਣ ਵਾਲੇ ਸਮੇਂ 'ਚ ਇੱਥੇ ਹੋਰ ਵੀ ਮੁਸ਼ਕਲਾਂ ਜਿਹੜੀਆਂ ਕਿ ਸਾਹਮਣੇ ਆ ਸਕਦੀਆਂ। ਇਹਦੇ ਤਹਿਤ ਹੀ ਕਿ ਜਿੱਦਾਂ ਅਸੀਂ ਪਹਿਲਾਂ ਵੀ ਗੱਲਬਾਤ
करते रहे हैं कि एक बड़ी कंपनी है जिसका नाम है AMP जिहड़ी इंश्योरेंस अते कीवी सेवर दे सैक्टर दे विच काम करती है। इस कंपनी ने बड़ियां-बड़ियां इमारतां सिटी सेंटरां दे विच लईयां होईयां सी। ऑकलैंड दे विच भी पैंदा ते कौमी राजधानी बलिंगटन दे विच भी पैंदा ते क्राइस्टचर्च दे विच भी पैंदा। तां हुण इस कंपनी ने अपने कर्मचारियों नूं कहता असीं तुहाडी छांटी तां नहीं करदे पर जिहड़ा कह सकदे हां कि असीं बिल्डिंगां खाली कर रहे हां जिथे साडे दफ्तर बने हुए सी। हुण जिहड़े साडे कर्मचारी उह घरां तों काम करनगे, सानूं बिल्डिंगां दी लीज़ देण दी जरूरत नहीं, सानूं पैसे देण दी जरूरत नहीं। जदों लैवल 4 लैवल 3 दौरान लोकां ने घरां तों कर्मचारियों ने घरां तों काम कर लिया तां आउटपुट भी उन्नी निकली आ ਤਾਂ ਫਿਰ ਅਸੀਂ ਪੈਸੇ ਕਿਉਂ ਦਈਏ। ਪਰ ਮੰਨਣ ਵਾਲੀ ਗੱਲ ਹੈ ਕਿ ਜਿਹੜਾ ਇਹ ਨਵੀਆਂ ਗੱਲਾਂ ਬਾਤਾਂ ਜੁੜ ਰਹੀਆਂ ਨੇ, ਨਵੇਂ ਇਹ ਨੈਕਸਸ ਬਣ ਰਹੇ ਨੇ, ਤਾਂ ਇਹਦੇ ਵਿੱਚ ਹੋਰ ਕਾਰੋਬਾਰਾਂ ਦੇ ਉੱਤੇ ਪ੍ਰਭਾਵ ਪਊ। ਪਹਿਲਾਂ ਵਿਅਕਤੀ ਕੋਈ ਵੀ ਆ ਤਿਆਰ ਹੋ ਕੇ ਕਿਸੇ ਕੰਮ 'ਤੇ ਜਾਂਦਾ ਸੀ ਤਾਂ ਉਹ ਇੱਕ ਇੱਕ ਕਰਮਚਾਰੀਆਂ ਦੇ ਨਾਲ ਸਹਿਯੋਗ ਦੀ ਹਾਲਤ ਦੇ ਵਿੱਚ ਰਹਿੰਦਾ ਸੀ, ਤਾਂ ਅਜਿਹੀਆਂ ਜਿਹੜਾ ਉਹ ਸਹਿਯੋਗ ਵੀ ਟੁੱਟੇਗਾ। ਜੇਕਰ ਕਿਸੇ ਇੱਕ ਨਾਲ ਕੰਪਨੀ ਵੱਲੋਂ ਧੱਕਾ ਹੁੰਦਾ ਗਾ ਤਾਂ ਦੂਜੇ ਕਰਮਚਾਰੀ ਸਹਿਯੋਗ ਕਰਦੇ ਸੀ, ਹੁਣ ਉਹ ਜਿਹੜੀ ਭਾਵਨਾ ਵੀ ਟੁੱਟੇਗੀ। ਨਾਲ ਦੀ ਨਾਲ ਦੁਪਹਿਰ ਦੇ ਸਮੇਂ, ਲੰਚ ਦੇ ਸਮੇਂ ਸਾਰੇ ਰਲ ਕੇ ਕੋਈ ਕੌਫੀ ਪੀਂਦੇ ਸੀ, ਕੋਈ ਲੰਚ ਕਰਦੇ ਸੀ। ਸੋ ਜਿਹੜੇ ਉਹਨਾਂ ਖੇਤਰਾਂ ਦੇ ਵਿੱਚ ਪੈਂਦੇ ਕੈਫੇ ਆ ਉਹਨਾਂ 'ਤੇ ਪ੍ਰਭਾਵ ਪਵੇਗਾ, ਟੈਕਸੀ ਇੰਡਸਟਰੀ ਦੇ ਉੱਤੇ ਪ੍ਰਭਾਵ ਪਵੇਗਾ। ਸੋ ਇਹ ਇਕੱਲੀ ਹੁਣ AMP ਕੰਪਨੀ ਦਾ ਮਾਮਲਾ ਨਹੀਂ, ਹੋਰ ਵੀ ਬਹੁਤ ਸਾਰੀਆਂ ਵੱਡੀਆਂ ਕੰਪਨੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਫੈਸਲਾ ਲੈ ਸਕਦੀਆਂ ਨੇ ਕਿ ਆਪਣੇ ਕਰਮਚਾਰੀਆਂ ਨੂੰ ਘਰਾਂ ਤੋਂ ਬੈਠ ਕੇ ਕੰਮ ਕਰਨ ਦੇ ਲਈ ਕਹਿ ਸਕਦੀਆਂ ਨੇ। ਅਤੇ ਅਜਿਹੀ ਹਾਲਤਾਂ ਦੇ ਵਿੱਚ ਉਹ ਕੁਝ 4 ਪੈਸੇ ਤਾਂ ਬਚਾ ਲੈਣਗੀਆਂ, ਪਰ 4 ਪੈਸੇ ਬਚਾਉਣ ਤੋਂ ਬਾਅਦ ਇਹਦਾ ਜਿਹੜਾ ਪ੍ਰਭਾਵ ਆ ਗਿਆ ਹੋਰ ਕਾਰੋਬਾਰਾਂ ਕੰਮਾਂ ਕਰਨ ਦੇ, ਅਤੇ ਨਾਲ ਦੀ ਨਾਲ ਕੰਮ ਕਰਨ ਵਾਲੇ ਜਿਹੜੇ ਕਰਮਚਾਰੀ ਆ ਉਹਨਾਂ ਦੀ ਮਾਨਸਿਕ ਪ੍ਰਸਥਿਤੀਆਂ ਦੇ ਉੱਤੇ ਵੀ ਪਵੇਗਾ। ਇੱਕ ਮੈਂਟਲ ਹੈਲਥ ਦਾ ਵੀ ਵੱਡਾ ਇਸ਼ੂ ਆਉਣ ਵਾਲੇ ਸਮੇਂ ਦੇ ਵਿੱਚ ਨਿਕਲ ਕੇ ਸਾਹਮਣੇ ਆ ਸਕਦਾ। ਇਸ ਚੀਜ਼ ਨੂੰ ਵਿਚਾਰਨ ਅਤੇ ਸੋਚਣ ਦੀ ਜ਼ਰੂਰਤ ਆ ਕਿ ਇਸ ਨੂੰ ਅਸੀਂ ਅੱਜ ਦੇ ਦੌਰ ਦੀ ਇੱਕ ਉਪਲਬਧੀ ਨਾ ਮੰਨੀਏ, ਇਹਨੂੰ ਅਸੀਂ ਅੱਜ ਦੇ ਦੌਰ ਦਾ ਇੱਕ ਸੰਕਟ ਮੰਨੀਏ ਜੋ ਸਾਡੇ ਸਾਹਮਣੇ ਇਹਨਾਂ ਕੰਪਨੀਆਂ ਦੇ ਮਾਧਿਅਮ ਰਾਹੀਂ ਖੜਾ ਹੋ ਰਿਹਾ। ਇਹ ਤੋਂ ਬਾਅਦ ਜੀ ਅਸੀਂ ਗੱਲਬਾਤ ਕਰਦੇ ਹਾਂਗੇ, ਸੋ ਜਿਹੜਾ ਕਹਿ ਸਕਦੇ ਹਾਂ ਕਿ ਨਿਊਜ਼ੀਲੈਂਡ ਦੀ ਖਬਰ ਕਰਦੇ ਹਾਂ ਕਿ ਬੈਂਸਨ ਪੀਟਰ ਹੋਰਾਂ ਦਾ ਇੱਕ ਸਟੇਟਮੈਂਟ ਆਈ ਹੈ। ਹਾਲਾਂਕਿ ਪਹਿਲਾਂ ਉਹਨਾਂ ਦੀਆਂ ਸਮੁੱਚੀਆਂ ਸਟੇਟਮੈਂਟਾਂ ਨੂੰ ਅਸੀਂ ਆਪਣੇ ਖਾਸ ਤੌਰ 'ਤੇ ਮਾਈਗ੍ਰੈਂਟ ਭਾਈਚਾਰੇ ਦੇ ਵਿਰੋਧੀ ਰੂਪ ਦੇ ਵਿੱਚ ਹੀ ਮੰਨਦੇ ਰਹੇ ਹਾਂ, ਪਰ ਹੁਣ ਉਹਨਾਂ ਨੇ ਕੁਝ ਇੱਕ ਚੰਗੀ ਗੱਲ ਵੀ ਕਹੀ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਇਸ ਮੌਕੇ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਜਿਹੜੇ ਬਾਰਡਰ ਖੋਲ੍ਹੇ ਜਾਣ ਦਾ ਮਾਮਲਾ ਚੱਲ ਰਿਹਾ ਉਹਦੇ ਵਿੱਚ ਕਾਫੀ ਸਾਰੇ ਵਿਚਾਰ ਆ ਰਹੇ ਆ। ਨਿਊਜ਼ੀਲੈਂਡ ਦੀ ਪ੍ਰਧਾਨ ਮੰਤਰੀ ਸਿੰਡਾ ਆਰਡਨ ਹੋਰਾਂ ਨੇ ਪਹਿਲਾਂ ਕਿਹਾ ਸੀ ਕਿ ਹਜੇ ਤਾਂ ਨਿਊਜ਼ੀਲੈਂਡ ਨੇ ਆਪਣੀਆਂ ਸਟੇਟਾਂ ਦੇ ਬਾਰਡਰ ਹੀ ਨਹੀਂ ਖੋਲ੍ਹੇ, ਉੱਥੇ ਮਾਮਲੇ ਵੱਧ ਰਹੇ ਆ ਜਿਹਦੇ ਕਰਕੇ ਕਿ ਅਸੀਂ ਨਿਊਜ਼ੀਲੈਂਡ ਦੇ ਨਾਲ ਨਹੀਂ ਖੋਲ੍ਹਾਂਗੇ। ਤਾਂ ਇਹਦੇ 'ਤੇ ਬੈਂਸਨ ਪੀਟਰ ਹੋਰਾਂ ਨੇ ਇੱਕ ਰਾਏ ਦਿੱਤੀ ਹੈ। ਇਸ ਰਾਏ ਦੀ ਕਾਫੀ ਸਿਰਫ ਸਲਾਹ ਹੋ ਰਹੀ ਹੈ, ਉਹ ਕਹਿੰਦੇ ਵੀ ਜੇਕਰ ਆਸਟ੍ਰੇਲੀਆ ਨੇ ਆਪਣੇ ਬਾਰਡਰ ਨਹੀਂ ਖੋਲ੍ਹੇ, ਜਿਹੜੇ ਸੂਬਿਆਂ ਦੇ ਵਿੱਚ ਉੱਥੇ ਦਿੱਕਤਾਂ ਨਹੀਂ ਹੈਗੀਆਂ, ਮਸਲੇ ਸੋਲਵ ਕਰ ਲਏ ਨੇ, COVID-19 ਦੇ ਉੱਤੇ ਕੰਟਰੋਲ ਕਰ ਲਿਆ, ਉਹਨਾਂ ਸੂਬਿਆਂ ਨਾਲ ਤਾਂ ਅਸੀਂ ਜਿਹੜਾ ਬਾਰਡਰ ਖੋਲ੍ਹ ਸਕਦੇ ਹਾਂ, ਉੱਥੇ ਤਾਂ ਅਸੀਂ ਜਾ ਸਕਦੇ ਹਾਂ, ਕਿਉਂਕਿ ਇਸ ਤਹਿਤ ਕਿ ਇਹਨਾਂ ਦੋਨਾਂ ਮੁਲਕਾਂ ਦੀ ਇਕੋਨਮੀ ਦੇ ਵਿੱਚ ਵੀ ਜਿਹੜਾ ਹੈਗਾ ਕਿ ਅਸਰ ਇੱਕ ਦੂਜੇ ਦਾ ਪਵੇਗਾ ਅਤੇ ਇਹਦਾ ਕੁਝ ਫਾਇਦਾ ਹੋਵੇਗਾ। ਸੋ ਲੋੜ ਆ ਕਿ ਲੋਕਾਂ ਨੂੰ ਜਿਹੜੀ ਇਹ ਆਈਸੋਲੇਸ਼ਨ ਆ, ਖਾਸ ਤੌਰ 'ਤੇ ਜਿਹੜਾ ਡਰ ਬੈਠਿਆ ਹੋਇਆ ਉਹਦੇ 'ਚੋਂ ਕੱਢਣ ਦੀ, ਜਿਹਦੇ ਕਰਕੇ ਕਿ ਸਾਨੂੰ ਦੋਨਾਂ ਮੁਲਕਾਂ ਨੂੰ ਯਤਨ ਕਰਨੇ ਚਾਹੀਦੇ ਆ। ਜਿਹੜੇ ਸੂਬੇ ਆਸਟ੍ਰੇਲੀਆ ਦੇ ਸੇਫ ਨੇ ਤਾਂ ਉਹਨਾਂ ਨਾਲ ਸਾਨੂੰ ਟਰੈਵਲਿੰਗ ਸ਼ੁਰੂ ਕਰ ਦੇਣੀ ਚਾਹੀਦੀ ਹੈ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬਿਆਨ ਦਾ ਕੀ ਪ੍ਰਭਾਵ ਨਿਕਲਦੇ ਹੈਗੇ ਆ। ਇਹ ਤੋਂ ਬਾਅਦ ਅਸੀਂ ਗੱਲਬਾਤ ਕਰਦੇ ਹਾਂ ਜੀ, ਸਾਡੇ ਬਤੌਰ ਪੰਜਾਬੀਆਂ ਲਈ ਬੜੀ ਖੁਸ਼ਖਬਰੀ ਵਾਲੀ ਗੱਲ ਆ, ਬੜੀ ਖੁਸ਼ੀ ਦੀ ਇਹ ਗੱਲ ਆ। ਹਾਲਾਂਕਿ ਇਹ ਖੁਸ਼ੀਆਂ ਕਈ ਛੋਟੀਆਂ ਖੁਸ਼ੀਆਂ ਵੀ ਵੱਡੀਆਂ ਖੁਸ਼ੀਆਂ ਦੇ ਝਲਕਾਰੇ ਬਣਦੀਆਂ ਨੇ, ਕਿਉਂਕਿ ਗੱਲ ਇਹ ਹੈਗੀ ਹੈ ਕਿ ਤੁਹਾਡੀ ਮਾਤ ਭਾਸ਼ਾ ਨੂੰ ਜਦੋਂ ਕਿਤੇ ਸਤਿਕਾਰ ਮਿਲਦਾ ਤਾਂ ਉਹਦੇ ਨਾਲ ਤੁਹਾਡਾ ਕੱਦ ਬੁੱਤ ਉੱਚਾ ਹੋ ਜਾਂਦਾ। ਸੋ ਇਸੇ ਤਰੀਕੇ ਨਾਲ ਜਿਹੜੀ ਖਬਰ ਇਹ ਆਈ ਹੈਗੀ ਹੈ ਕਿ ਜਿਹੜਾ ਪੋਰਟਸ ਆਫ ਆਕਲੈਂਡ ਆ, ਜਿੱਥੇ ਕਿ ਦੁਨੀਆ ਭਰ ਤੋਂ ਜਿਹੜੀਆਂ ਚੀਜ਼ਾਂ, ਵਸਤਾਂ, ਸਮਾਨ ਜਿਹੜਾ ਕਿ ਪੋਰਟ ਦੇ ਉੱਤੇ ਪਹੁੰਚਦਾ, ਤਾਂ ਉੱਥੇ ਜਿਹੜਾ ਕਹਿ ਸਕਦੇ ਹਾਂ ਕਿ ਇਸ ਮੌਕੇ ਸਿਸਟਮ ਆਟੋਮੈਟਿਕ ਹੋ ਗਿਆ ਕਿ ਹੁਣ ਆਟੋਮੈਟਿਕ ਹੀ ਲੜ ਲਈਆ ਹੋਣਾ ਬੰਦਿਆਂ ਦਾ, ਕੰਟੈਕਟਲੈਸ ਜਿਹੜਾ ਸਿਸਟਮ ਹੈਗਾ, ਤਾਂ ਉਹਦੇ ਵਿੱਚ ਤੁਹਾਨੂੰ ਆਨਲਾਈਨ ਚੀਜ਼ਾਂ ਵਾਚਣੀਆਂ ਪੈਣੀਆਂ, ਬਹੁਤ ਸਾਰੇ ਉਸ ਸਿਸਟਮ ਦੇ ਵਿੱਚੋਂ ਗੁਜ਼ਰਨਾ ਪੈਣਾ। ਅਤੇ ਉਹਦੇ ਵਿੱਚ ਕੀ ਹੈਗਾ ਕਿ ਜਿਹੜੇ ਕਿ ਪੰਜਾਬੀ ਟਰੱਕ ਆਪਰੇਟਰਾਂ ਦੀ ਗਿਣਤੀ ਕਾਫੀ ਆ, ਜਿਹੜੇ ਕਿ ਪੋਰਟ ਨਾਲ ਜੁੜੇ ਹੋਏ ਨੇ ਜਾਂ ਕੰਟੇਨਰ ਵਗੈਰਾ ਲਿਆਉਂਦੇ ਨੇ, ਤਾਂ ਉੱਥੇ ਹੁਣ ਪੰਜਾਬੀ ਭਾਸ਼ਾ ਦੇ ਵਿੱਚ ਵੀ ਇਨਫੋਰਮੇਸ਼ਨ ਦੇਣ ਦੇ ਲਈ ਉਹਨਾਂ ਨੇ ਪ੍ਰਬੰਧ ਕਰਤੇ ਆ ਕਿ ਜਿੱਥੇ ਇਸ ਤੋਂ ਪਹਿਲਾਂ
ਪਹਿਲਾਂ ਜਿਹੜਾ ਅੰਗਰੇਜ਼ੀ ਮੌਰੀ ਹਿੰਦੀ ਅਤੇ ਚਾਈਨੀਜ਼ ਭਾਸ਼ਾਵਾਂ ਦੀ ਗੱਲ ਹੁੰਦੀ ਸੀ, ਹੁਣ ਉੱਥੇ ਪੰਜਵੀਂ ਭਾਸ਼ਾ ਦੇ ਰੂਪ ਦੇ ਵਿੱਚ ਪੰਜਾਬੀ ਭਾਸ਼ਾ ਵੀ ਸ਼ਾਮਲ ਹੋ ਗਈ ਆ ਕਿ ਜਿਹੜੇ ਡਰਾਈਵਰਾਂ ਨੂੰ ਲੈਂਗੁਏਜ ਦੀ ਦਿੱਕਤ ਸੀ, ਸਮੱਸਿਆ ਸੀ, ਉਹ ਪੰਜਾਬੀ ਭਾਸ਼ਾ ਸਾਰੇ ਦਿਸ਼ਾ ਨਿਰਦੇਸ਼ ਲੈਣਗੇ, ਪੜ੍ਹਨਗੇ, ਹਰ ਥਾਂ ਦੇ ਉੱਤੇ ਪੰਜਾਬੀ ਉੱਥੇ ਉਪਲਬਧ ਹੋਵੇਗੀ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਮਾਣ ਵਾਲੀ ਗੱਲ ਹੈ ਕਿ ਇਸ ਮੁਲਕ ਦੇ ਵਿੱਚ ਅਸੀਂ ਲਗਾਤਾਰ ਆਪਣਾ ਥਾਂ ਬਣਾ ਰਹੇ ਹਾਂ, ਆਪਣਾ ਸਥਾਨ ਬਣਾ ਰਹੇ ਹਾਂ ਅਤੇ ਸਾਨੂੰ ਸਨਮਾਨ ਅਤੇ ਸਤਿਕਾਰ ਮਿਲ ਰਿਹਾ, ਸਾਡੀ ਭਾਸ਼ਾ ਨੂੰ ਸਤਿਕਾਰ ਮਿਲ ਰਿਹਾ। ਜਦੋਂ ਭਾਸ਼ਾ ਰਿਜਕ ਦੀ ਭਾਸ਼ਾ ਬਣ ਜਾਵੇ, ਰੁਜ਼ਗਾਰ ਦੀ ਭਾਸ਼ਾ ਬਣ ਜਾਵੇ ਤਾਂ ਉਦੋਂ ਸਾਨੂੰ ਮੰਨ ਲੈਣਾ ਚਾਹੀਦਾ ਕਿ ਉਹ ਭਾਸ਼ਾ ਨਹੀਂ ਮਰਦੀ। ਹੁਣ ਜਦੋਂ ਵਿਦੇਸ਼ਾਂ ਦੇ ਵਿੱਚ ਵੀ ਪੰਜਾਬੀ ਭਾਸ਼ਾ ਲਿਪੀ ਰੂਪ ਦੇ ਵਿੱਚ ਆਉਣ ਲੱਗ ਗਈ ਆ, ਉਹਨੂੰ ਸਰਕਾਰੀ ਤੌਰ ਦੇ ਉੱਤੇ ਵਰਤਿਆ ਜਾਣ ਲੱਗਿਆ, ਤਾਂ ਸਾਨੂੰ ਇਹ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਹਜੇ ਸਾਡੀ ਭਾਸ਼ਾ ਦਾ ਆਉਣ ਵਾਲਾ ਕੱਲ੍ਹ ਸੁਨਹਿਰੀ ਆ। ਲੋੜ ਆ ਅਗਲੀ ਪਨੀਰੀ ਨੂੰ ਜੋੜਨ ਦੀ। ਜੇਕਰ ਸਾਡੀ ਅਗਲੀ ਪਨੀਰੀ ਇਹਨਾਂ ਮੁਲਕਾਂ ਦੇ ਵਿੱਚ ਜੁੜ ਜਾਵੇਗੀ, ਜੁੜ ਕੇ ਰਹੇਗੀ, ਤਾਂ ਭਾਸ਼ਾ ਦਾ ਲਿਪੀ ਦਾ ਪਸਾਰਾ ਹੋਵੇਗਾ। ਇਹ ਤੋਂ ਬਾਅਦ ਅਸੀਂ ਗੱਲਬਾਤ ਕਰਦੇ ਹਾਂ ਜੀ, ਖਾਸ ਤੌਰ ਦੇ ਉੱਤੇ ਪੰਜਾਬ ਦੀ ਹੋਈ ਇੱਕ ਖਬਰ ਪਿਛਲੀਆਂ ਖਬਰਾਂ ਦੇ ਵਿੱਚ ਸਾਥੋਂ ਰਹਿ ਗਈ ਸੀ, ਤਾਂ ਉਹ ਖਬਰਾਂ ਦੇ ਵਿੱਚ ਕੀ ਹੈਗਾ ਕਿ ਬੀਤੇ ਦਿਨ ਇੱਕ ਜਿਹੜਾ ਕਹਿ ਸਕਦੇ ਹਾਂ ਕਿ ਪੁਲਿਸ ਪਾਰਟੀ ਜਿਹੜੀ ਮੋਗਾ ਜ਼ਿਲ੍ਹੇ ਦੇ ਵਿੱਚ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਹੋਈ ਆ। ਸੋ ਫਾਇਰਿੰਗ ਕੀ ਹੋਈ ਆ ਕਿ ਖੋਸਾ ਪਾਂਡੋ ਪਿੰਡ ਆ ਮੋਗੇ ਜ਼ਿਲ੍ਹੇ ਦਾ, ਤਾਂ ਉੱਥੇ ਇੱਕ ਪਰਿਵਾਰ ਦੇ ਵਿੱਚ ਆਪਸੀ ਝਗੜਾ ਚੱਲ ਰਿਹਾ ਸੀ ਅਤੇ ਪੁਲਿਸ ਪਾਰਟੀ ਉਹਦੀ ਤਫਤੀਸ਼ ਦੇ ਲਈ ਉੱਥੇ ਗਈ ਸੀ, ਤਾਂ ਇੱਕ ਨੌਜਵਾਨ ਆਪਣੇ ਫਾਦਰ ਦੀ ਲਾਇਸੈਂਸੀ ਰਫਲ ਦੇ ਨਾਲ ਕੋਠੇ ਦੇ ਉੱਤੇ ਖੜ੍ਹਾ ਸੀ, ਤਾਂ ਉਹਨੇ ਜਿਹੜਾ ਹੈਗਾ ਕਿ ਉਹ ਪੁਲਿਸ ਪਾਰਟੀ ਦੇ ਉੱਤੇ ਹੀ ਫਾਇਰਿੰਗ ਕਰ ਦਿੱਤੀ, ਜਿਹਦੇ ਚੱਲਦਿਆਂ ਕਿ ਜਿਹੜਾ ਹੌਲਦਾਰ ਸੀ ਉਸ ਮੌਕੇ ਜਗਮੋਹਨ ਸਿੰਘ ਦੀ ਮੌਕੇ 'ਤੇ ਮੌਤ ਹੋ ਗਈ ਅਤੇ ਇੱਕ ਇੰਸਪੈਕਟਰ ਅਤੇ ਇੱਕ ਹੋਰ ਪੁਲਿਸ ਕਰਮਚਾਰੀ ਜ਼ਖਮੀ ਹੋ ਗਏ, ਜਿਹਨਾਂ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕੀਤਾ ਕਰਵਾਇਆ ਗਿਆ। ਹਾਲਾਂਕਿ ਇੱਥੇ ਪੁਲਿਸ ਦੀ ਬਹਾਦਰੀ ਦੀ ਗੱਲ ਵੀ ਕਰਨੀ ਬਣਦੀ ਹੈ, ਉਹਨਾਂ ਨੇ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਫੜਨ ਦੇ ਲਈ ਯਤਨ ਕੀਤੇ ਅਤੇ ਬਾਅਦ ਦੇ ਵਿੱਚ ਜਾ ਕੇ ਉਸ ਨੂੰ ਫੜ ਵੀ ਲਿਆ। ਇੱਥੇ ਇਹ ਗੱਲ ਮੰਨਣ ਦੀ ਜ਼ਰੂਰਤ ਹੈ ਕਿ ਮਾਨਸਿਕ ਦਿੱਕਤਾਂ ਸਮੱਸਿਆਵਾਂ ਵੱਧ ਰਹੀਆਂ ਨੇ। ਜਿੱਥੇ ਇਹ ਘਟਨਾਕ੍ਰਮ ਹੋਇਆ ਕਿ ਇੱਕ ਪੁਲਿਸ ਪਾਰਟੀ ਤਫਤੀਸ਼ ਦੇ ਲਈ ਗਈ, ਤਾਂ ਉਸ ਨੌਜਵਾਨ ਨੇ ਉਹਨਾਂ ਦੇ ਉੱਤੇ ਫਾਇਰਿੰਗ ਕਰ ਦਿੱਤੀ ਬਿਨਾਂ ਕਿਸੇ ਜਿਹੜਾ ਕਹਿ ਸਕਦੇ ਉਹਦੇ ਨਤੀਜੇ ਦੇਖਣ ਤੋਂ। ਉੱਥੇ ਜਿਹੜਾ ਕਿ ਇੱਕ ਹੋਰ ਘਟਨਾ ਵੀ ਘਟੀ ਹੈ, ਇਹ ਘਟਨਾ ਨਕੋਦਰ ਲਾਗੇ ਦੀ ਆ। ਉੱਥੇ ਇੱਕ ਮਾਂ ਨੇ ਆਪਣੇ 6 ਸਾਲਾ ਪੁੱਤ ਦਾ ਇਸ ਕਰਕੇ ਕਤਲ ਕਰ ਦਿੱਤਾ ਕਿ ਉਸਦੇ ਬੇਟੇ ਦਾ ਜਿਹੜਾ ਮੁਹੱਬਤ ਆ ਜਾਂ ਸਨੇਹ ਜਾਂ ਪ੍ਰੇਮ ਆ ਉਸਦੀ ਦਾਦੀ ਦੇ ਨਾਲ ਜ਼ਿਆਦਾ ਸੀ। ਸੋ ਇਹ ਜਿਹੜੀਆਂ ਘਟਨਾਵਾਂ ਨੇ, ਇਹ ਨਿੱਕੀਆਂ ਘਟਨਾਵਾਂ ਨੇ, ਇਹ ਵੱਡੀਆਂ ਘਟਨਾਵਾਂ ਨੇ, ਕਿਉਂਕਿ ਇਹਦੇ ਨਾਲ ਸਮਾਜ ਦੇ ਵਿੱਚ ਜਿਹੜੀ ਮੈਂਟਲ ਸਿਕਨੈਸ ਦੀ ਜਿਹੜੀ ਦਿੱਕਤ ਆ, ਜੋ ਮਾਨਸਿਕ ਬਿਮਾਰੀਆਂ ਦੀ ਦਿੱਕਤ ਆ, ਉਹਦਾ ਜਿਹੜਾ ਇੱਕ ਤਸਵੀਰ ਆ ਉਹਦੀ ਪੇਸ਼ਕਾਰੀ ਸਾਡੇ ਸਨਮੁੱਖ ਹੋ ਰਹੀ ਆ। ਇਹਨੂੰ ਸਮਝਣਾ ਪਵੇਗਾ, ਪਰ ਸਾਡੇ ਭਾਰਤ ਵਰਗੇ ਮੁਲਕ ਦੇ ਵਿੱਚ ਜਾਂ ਪੰਜਾਬ ਵਰਗੀਆਂ ਸਟੇਟਾਂ ਦੇ ਵਿੱਚ ਮੈਂਟਲ ਹੈਲਥ ਦੇ ਨਾਲ ਰਿਲੇਟਡ ਕੋਈ ਪ੍ਰੋਵੀਜ਼ਨ ਹੀ ਨਹੀਂ, ਕੋਈ ਬਜਟ ਹੀ ਨਹੀਂ ਕਿ ਉਹਦੇ ਲਈ ਵੀ ਕੰਮ ਕੀਤਾ ਜਾ ਸਕੇ, ਤਾਂ ਕਿ ਮਾਨਸਿਕ ਤੌਰ 'ਤੇ ਪਰੇਸ਼ਾਨ ਅਤੇ ਬਿਮਾਰ ਲੋਕਾਂ ਦਾ ਇਲਾਜ ਕੀਤਾ ਜਾ ਸਕੇ, ਤਾਂ ਕਿ ਅਜਿਹੀਆਂ ਘਟਨਾਵਾਂ ਜਿਹੜਾ ਘਟਨੋਂ ਬਚ ਸਕਣ ਅਤੇ ਕੋਈ ਇਨੋਸੈਂਟ ਜਿਹੜੇ ਹੈਗੇ ਆ ਕਿ ਜਿਹੜੇ ਬੇਕਸੂਰ ਲੋਕ ਆ ਉਹ ਆਪਣੀ ਅਜਾਈ ਜਾਨ ਇਸ ਕਰਕੇ ਨਾ ਗਵਾ ਦੇਣ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਅਤੇ ਅਹਿਮ ਮਸਲਾ। ਸੋ ਲਾਸਟ ਦੇ ਵਿੱਚ ਗੱਲਬਾਤ ਕਰਦੇ ਹਾਂ ਜੀ, ਲਾਸਟ ਦੇ ਵਿੱਚ ਮਸਲਾ ਕੀ ਹੈ ਕਿ ਪਿਛਲੇ ਦਿਨਾਂ ਤੋਂ ਅਸੀਂ ਸਾਰੀ ਗੱਲਬਾਤ ਕਰ ਰਹੇ ਸੀ, ਕਹਿ ਰਹੇ ਸੀ, ਸਾਡੀਆਂ ਆਪਣੀ ਚਰਚਾਵਾਂ, ਸਾਡੀਆਂ ਚਾਹ ਪਾਰਟੀਆਂ ਦਾ ਇਹ ਹਿੱਸਾ ਹੁੰਦਾ ਸੀ ਕਿ ਨਿਊਜ਼ੀਲੈਂਡ ਦੇ ਵਿੱਚ ਇਸ ਵਾਰ ਠੰਡ ਉਸ ਰੂਪ ਦੇ ਵਿੱਚ ਨਹੀਂ ਪੈ ਰਹੀ ਜਿਸ ਰੂਪ ਦੇ ਵਿੱਚ ਪੈਣੀ ਚਾਹੀਦੀ ਆ। ਤਾਂ ਉਹਦੇ ਵਿੱਚ ਜਿਹੜਾ ਕਹਿ ਸਕਦੇ ਕਿ ਹੁਣ ਮੌਸਮ ਵਿਭਾਗ ਨੇ ਇਹ ਜਾਣਕਾਰੀ ਦੇ ਦਿੱਤੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਕਾਫੀ ਪੈ ਸਕਦੀ ਹੈ, ਇਕੱਲੇ ਨੌਰਥ ਆਈਲੈਂਡ 'ਚ ਨਹੀਂ, ਸਾਊਥ ਆਈਲੈਂਡ ਦੇ ਵਿੱਚ ਤਾਂ -15 ਤੱਕ, ਯਾਨੀ ਕਿ -15 ਤੱਕ ਟੈਂਪਰੇਚਰ ਜਾ ਸਕਦਾ, ਅਤੇ ਨੌਰਥ ਆਈਲੈਂਡ ਦੇ ਵਿੱਚ ਯਾਨੀ ਕਿ ਆਕਲੈਂਡ ਜਾਂ ਇਹਦੇ ਨੇੜਲਿਆਂ ਇਲਾਕਿਆਂ ਦੇ ਵਿੱਚ ਵੀ ਪਾਰਾ 0 ਦੇ ਨੇੜੇ ਜਾ ਸਕਦਾ। ਕਾਰਨ ਇਹ ਮੰਨਿਆ ਜਾ ਰਿਹਾ ਨੇ ਕਿ ਕੁਝ ਸ਼ੀਤ ਹਵਾਵਾਂ ਜਿਹੜੀਆਂ ਆਸਟ੍ਰੇਲੀਆ ਵੱਲੋਂ ਆ ਰਹੀਆਂ ਨੇ ਅਤੇ ਅਗਲੇ 10-15 ਦਿਨ ਇਹਨਾਂ ਦਾ ਅਸਰ ਰਹਿਣਾ, ਤਾਂ ਉਹਦੇ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਹੁਣ ਤੁਸੀਂ ਆਪਣੇ ਘਰ ਨਿੱਘੇ ਕਰਕੇ ਰੱਖਿਓ, ਹੀਟਰ ਵਗੈਰਾ ਦਾ ਪ੍ਰਬੰਧ ਕਰਿਓ, ਬੱਚਿਆਂ ਨੂੰ ਬਚਾ ਕੇ ਰੱਖਿਓ ਕਿ ਇਸ ਦੌਰ ਦੌਰਾਨ ਹੀ ਬੱਚੇ ਜਿਹੜੇ ਬਿਮਾਰ ਹੁੰਦੇ ਨੇ, ਸਕੂਲ ਮਸਾਂ ਖੁੱਲ੍ਹੇ ਨੇ, ਸੋ ਲੋੜ ਆ ਉਹਨਾਂ ਨੂੰ ਬਚਾ ਕੇ ਰੱਖਣ ਦੀ ਅਤੇ ਤਾਂ ਕਿ ਉਹ ਸਕੂਲ ਜਾਣ, ਸੋ ਜਿਹੜਾ ਸਿੱਖਣ ਸਿਖਾਉਣ ਦੇ ਵਿੱਚ ਗੈਪ ਪਿਆ ਸੀ ਉਹ ਕੰਟੀਨਿਊ ਚੱਲ ਸਕੇ। ਸੋ ਨਾਲ ਦੀ ਨਾਲ ਕਹਿ ਸਕਦੇ ਹਾਂ ਕਿ ਇਸ ਦੌਰ ਦੌਰਾਨ ਬਾਰਬੀਕਿਊਜ਼ ਅਤੇ ਹੋਰ ਜਿਹੜਾ ਕਹਿ ਸਕਦੇ ਹਾਂ ਗਰਮ ਮਹਿਫਲਾਂ ਦਾ ਦੌਰ ਵੀ ਚੱਲੇਗਾ, ਸੋ ਉਹਦੇ ਲਈ ਸਾਨੂੰ, ਕਿਉਂਕਿ ਦੁਬਾਰਾ ਲੈਵਲ ਸ਼ੁਰੂ 1 ਸ਼ੁਰੂ ਹੋਇਆ ਗਾ ਜਿਹਦੇ ਤਹਿਤ ਕਿ ਇਕੱਤਰਤਾ ਹੋਣੀ ਸ਼ੁਰੂ ਹੋਈ ਆ, ਉਮੀਦ ਕਰਦੇ ਹਾਂ ਕਿ ਲੋਕ ਇਸ ਠੰਡ ਦਾ ਆਨੰਦ ਵੀ ਮਾਣਨਗੇ ਅਤੇ ਨਾਲ ਦੀ ਨਾਲ ਜਿਹੜਾ ਕਹਿ ਸਕਦੇ ਕਿ ਪੋਜ਼ਿਟਿਵ ਵਾਲੇ ਪਾਸੇ ਦੀਆਂ ਗੱਲਾਂ ਬਾਤਾਂ ਕਰਨਗੇ, ਆਪਸੀ ਸਾਂਝਾਂ, ਆਪਸੀ ਮੋਹ, ਆਪਸੀ ਸਨੇਹ ਵਧਾਉਣਗੇ। ਸੋ ਇਹਨਾਂ ਗੱਲਾਂ ਬਾਤਾਂ ਦੇ ਨਾਲ ਹੀ ਅਸੀਂ ਅੱਜ ਦਾ ਖਬਰੀ ਨਜ਼ਰੀਆ ਬਾਇਆ ਤਰਨ ਦੀ ਬਿਲਾਸਪੁਰ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਤੁਸੀਂ ਸਾਡਾ ਯੂਟਿਊਬ ਚੈਨਲ ਅਣਖੀਲਾ ਪੰਜਾਬ TV ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਸਾਡੀ ਵੈਬਸਾਈਟ ਆ ਜੀ nzpunjabinews.com, ਜਿਹਦੇ ਉੱਤੇ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਦੀ ਹਰ ਖਬਰ ਉੱਤੇ ਅਸੀਂ ਨਜ਼ਰ ਮਾਰਨ ਦੀ ਕੋਸ਼ਿਸ਼ ਕਰਦੇ ਹਾਂ।
ਤੇ ਤਾਂ ਕਿ ਤੁਹਾਡੇ ਤੱਕ ਜਿਹੜੇ ਕਹਿ ਸਕਦੇ ਆ ਕਿ ਛੇਤੀ ਤੋਂ ਛੇਤੀ ਹਰ ਉਹ ਖਬਰ ਪਹੁੰਚੇ ਜਿਹੜੀ ਤੁਹਾਡੇ ਲਈ ਜ਼ਰੂਰੀ ਹੈ। ਸੋ ਇਹਨਾਂ ਸ਼ਬਦਾਂ ਨਾਲ ਮੈਨੂੰ ਤਰਨਦੀਪ ਬਿਲਾਸਪੁਰ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।